ਜਿਹੜਾ ਬੰਦਾ ਮਜਬੂਰ ਹੋ ਕੇ ਹਜ਼ੂਰ ਦੀ ਨਾ ਸੁਣਨ ਆਇਆ ਹੈ ਮੈਂ ਨਹੀਂ ਸਮਝਦਾ ਕਿਬਲਾ ਉਲਾਮਾ ਤਸ਼ਰੀਫ ਫਰਮਾਨ ਹੈ ਮੈਂ ਉਲਾਮਾ ਦੇ ਜੋੜੇ ਸਿੱਧੇ ਕਰਨੇ ਆ ਰਿਹਾ ਮਜਬੂਰ ਹੋ ਕੇ ਹਜ਼ੂਰ ਦੀ ਨਾ ਸੁਣੀਏ ਤੇ ਨਾ ਸੁਣਿਆ ਹਜ਼ੂਰ ਦੀ ਨਾਤ ਜਦੋਂ ਵੀ ਸੁਣਦੀ ਹੋ ਵੀ ਇੱਕ ਸੁਣਿਆ ਕਰ ਮੈਂ ਸਦੀ ਕੇ ਅਕਬਰ ਸਮਝਾ ਰਿਹਾ ਹਾਂ ਹੌਲੀ ਬੋਲ ਹੌਲੀ ਬੋਲ ਉੱਚਾ ਨਾ ਬੋਲੀ ਨਾ ਬੋਲੀ ਨਾ ਬੋਲੀ ਇੰਜ ਹਜ਼ੂਰ ਦੀ ਨਾਤ ਸੁਣ ਨਮੂਸ ਰਿਸਾਲਤ ਜੀ ਨੇ ਦੂਸਰਾ ਸਿਪਾਹੀ ਉਮਰ ਇਬਨ ਖਤਾਬ ਸਮਝਾ ਰਿਹਾ ਹਾਂ ਇੰਜ ਹਜ਼ੂਰ ਦੀ ਨਾਤ ਸੁਣ ਜਿਵੇਂ ਸੈਦ ਉਸਮਾਨ ਨੇ ਸਮਝਾ ਰਿਹਾ ਹੈ ਥੋੜਾ ਜਿਹਾ ਥੱਲੇ ਆ ਜਾ ਇੰਜ ਸੁਣ ਜਿਵੇਂ ਲਾਹੌਰ ਦਾ ਸ਼ਹਿਜ਼ਾਦਾ ਗਾਜ਼ੀ ਇਲਮੁਦੀਨ ਸ਼ਹੀਦ ਸਮਝਾ ਰਿਹਾ ਹੈ ਮੈਨੂੰ ਨਹੀਂ ਪਤਾ ਤੱਕ ਮੈਂ ਹਜ਼ੂਰ ਦੀ ਨਾਤ ਸੁਣੀ ਹੈ ਇੰਜ ਹਜ਼ੂਰ ਦੀ ਨਾਤ ਸੁਣ ਕਸਮ ਖੁਦਾ ਦੀ ਕਾਕਿਆ ਨਾ ਜੁਮਲਾ ਸੁਣੀ ਬਿਲਾਲ ਹਬਸ਼ੀ ਸਰਕਾਰ ਤੇ ਉਮਈਆ ਜ਼ੁਲਮ ਕਰ ਰਹੇ ਹਨ ਅਦਰ ਸਾਹਿਬ ਕਿਬਲਾ ਆਪ ਦੀ ਨਜ਼ਰ ਮੈਂ ਇੰਨਾ ਨਹੀਂ ਪੜਦਾ ਕਿ ਤੁਸੀਂ ਬੇਜ਼ਾਰ ਹੋ ਜਾਓ ਉਤਨਾ ਹੀ ਪੜਸਾਂ ਕਿ ਜਿਤਨਾ ਤੁਸੀਂ ਬਰਦਾਸ਼ਤ ਕਰਵਾ ਲਓ ਇਸ ਤੋਂ ਬਾਅਦ ਜਿਸ ਬੰਦੇ ਦਾ ਜ਼ਮੀਰ ਇਜਾਜ਼ਤ ਦੇਵੇ ਉਹ ਬੰਦਾ ਬੋਲ ਲਵੇ ਜਿਸ ਬੰਦੇ ਦਾ ਜ਼ਮੀਰ ਇਜਾਜ਼ਤ ਨਾ ਦੇਵੇ ਉਹ ਬੰਦਾ ਗਰਦਨ ਥੱਲੇ ਕਰ ਲਵੇ ਇੱਕ ਮਰਤਾ ਸੁਭਾਨ ਅੱਲਾਹ ਬੋਲੇਗਾ ਤਾਂ ਮੈਨੂੰ ਪਤਾ ਲੱਗਣਾ ਕਿ ਤੁਸੀਂ ਕਿਸ ਬੋਲ ਰਹੇ ਥੋੜਾ ਜਿਹਾ ਬੋਲ ਲਿਆ ਕੁਰਾਨ ਦੀ ਕਸਮ ਇਹਨੇ ਅਗਰ ਤੁਸੀਂ ਬੋਲਦੇ ਹੁੰਦੇ ਸਾਡੀ ਮਸੀਤਾਂ ਉੱਤੇ ਸਪੀਕਰ ਕੋਈ ਨਾ ਲਾਉਂਦਾ ਓਏ ਅਗਰ ਤੂੰ ਬੋਲਦਾ ਹੁੰਦਾ ਸਾਡੇ ਉਲਾਮਾ ਜੇਲ੍ਹ ਦੇ ਅੰਦਰ ਕੋਈ ਨਾ ਹੁੰਦਾ ਅਗਰ ਤੂੰ ਬੋਲਦਾ ਹੁੰਦਾ ਅੱਲਾਹ ਦੀ ਕਸਮ ਦੀ ਮਿੰਬਰ ਦੇ ਉੱਤੇ ਯਾ ਰਸੂਲ ਅੱਲਾਹ ਖੰਦ ਰੋਕਣਾ ਤੁਸੀਂ ਕੋਈ ਨਾ ਤੂੰ ਖਾਮੋਸ਼ ਹੋ ਗਿਆ ਤੇਰੀ ਖਾਮੋਸ਼ੀ ਦੀ ਵਜ੍ਹਾ ਤੋਂ ਗਾਜ਼ੀ ਮੁਮਤਾਜ਼ ਕਾਦਰੀ ਚਲਾ ਗਿਆ ਗਾਜ਼ੀ ਅਲੀ ਦੀ ਉੱਚਾ ਬੋਲ ਉੱਚਾ ਬੋਲ ਉੱਚਾ ਬੋਲ ਸੁਭਾਨ ਅੱਲਾਹ ਜੁਮਲਾ ਮੰਦੇ ਨਾ ਚਾਹਨਾ ਪ੍ਰੋਫੈਸਰ ਸਾਹਿਬ ਕੀ ਤਸ਼ਰੀਫ ਫਰਮਾਨੇ ਜੁਮਲਾ ਜ਼ਿੰਮੇਦਾਰ ਦਾ ਪੇਸ਼ ਕਰਨਾ ਚਾਹਨਾ ਤਵੱਜੋ ਨਾਲ ਸਮਾਤ ਕਰਨਾ ਬੜੀ ਮੁਹੱਬਤ ਨਾਲ ਸਮਾਤ ਕਰਨਾ ਸੋਨਾ ਜੰਗਲ ਰਾਤ ਹਨੇਰੀ ਛਾਈ ਬਦਲੀ ਕਾਲੀ ਹੈ ਓਏ ਸੋਨੇ ਵਾਲੋ ਜਾਗਤ ਰਹੀਓ ਚੋਰੋਂ ਕੀ ਰਖਵਾਲੀ ਹੈ सोने वालों जागते रहियो चोरों की रखवाली है जब तू दूर हमेश हो जामा या मालिक दे पेश हो जामा कोई नौ गुजर किसे का इत्थे दिल करदा है दरवेश हो जामा बस मेरे एक भाई ने मेरे कान ने अर्ज की थी कि जिस ताबकारी का दान वसा साहब तो फिर टाइम दियो लेकिन नहीं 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 ऐसा वक्त नो समझना है इंदा साल जे तू सा बुलाया पर तो उम्मीद ना पासो जे इंदा साल बुलाया तो इंशाल्लाह फिर टाइम लगा देन गे हदीया की पेश कर संग गे बोला मानो सुनन दी थोड़ा जा वंड की करो के इल्म ए दीन क्या है और दूसरा निजाम क्या है
اللہ عمل دی توفیق عطا فرمائے بلا تاخیر دعوت تشریف دینا چاہنا آئی دی بزم دا آخری سنا خان اور اس بار میرے مسلک دا عظیم سی پیسلار پاسبان مسلک رضا پروفیسر جناب عامد رضا آزمی صاحب آپ نے دعوت محبت سا محترم المقام محمد اسلم قریشی صاحب ہدیہ ناشری پیش کر سن بڑی محبت نال بڑے ذوق دے نال بڑی پریب دے نال جناب محمد اسلم ٹائم کافی ہو گیا اور انشاءاللہ بات سنا دے کیونکہ وقت سمجھنا نہیں کوئی چیز کی لیے جناب محمد اسلم قادری صاحب بڑی محبت نال بڑی عقیدت نال ہدیہ عقیدت پیش کر سن میرے اتاری بھائی ہیں بڑی محبت نال حضور دی نعت پیش کر سن آپ دی آمد تو قبل ایک مرتبہ حسین اور محبت بھرے انداز نال درود پاک پڑھیے الصلوۃ والسلام علیک یا رسول اللہ والا الک و صحابک یا سیدی یا حبیب اللہ پڑھیے پڑھیے الصلوۃ والسلام علیک یا رسول اللہ